ਗਿਆ ਕੀ ਮਸਲਨ ਕਿਵੇਂ ਟੁੱਟ ਗਿਆ? ਇਹ ਪੁੱਤਰਾ ਬੰਨ ਟੁੱਟ ਗਿਆ, ਜਿਹੜੀ ਬਕਾਇਆ ਫਸਲ ਆਈ ਨਾ ਹਾਂਜੀ ਇਧਰੀ ਆ ਮੁੰਜੀ ਆਈ ਤੇ ਮਕਈ ਹੈ ਜਿਹੜੀ ਇਸ ਪਾਸੇ ਉਹ ਸਾਰੀ ਉੜ ਗਈ, ਬੰਨ ਟੁੱਟ ਗਿਆ। ਤੇ ਬੰਨ ਮਸਲਨ ਟੁੱਟਾ ਤੇ ਤੁਸੀਂ ਉਸ ਟਾਈਮ ਕੋਲ ਆਏ ਜਾਂ ਨਹੀਂ ਪੁੱਤਰੇ ਕਿਤੇ ਤੋੜਿਆ ਕਈ ਨਾਲ, ਤੇ ਵੇਖ ਲੱਕੀ ਸਾਹਮਣੇ ਤੇਰੇ ਹਾਲ ਜਿਹੜਾ ਵੀ ਹੈ। ਇਤਨਾ ਬੰਨ ਮਸਲਨ ਕਈ ਨਾਲ ਕਿਵੇਂ ਟੁੱਟ ਗਿਆ? ਇਹ ਪੁੱਤਰ ਥੋੜੀ ਜਿਹੀ ਉਹਦੀ ਜਰੀ ਬਣਾਈ ਇਹਨੇ, ਰੇਤੇ ਆਈ ਜ਼ਮੀਨ ਆਈ, ਸਾਰਾ ਪਾਣੀ ਟੁੱਟ ਕੇ ਅਗਲੀ ਫਸਲ ਸਾਰੀ ਖਰਾਬ ਹੋ ਜਾਂਦੀ। ਤੁਸੀਂ ਕੋਈ ਕਰੈਨ ਵਗੈਰਾ ਮੰਗਾਓ ਬੰਨ